ਹੈਲੋ एवरीवन ਅੱਜ ਆਪਾਂ ਕਰਾਂਗੇ ਪਾਠ 12 ਸੱਚੀ ਮਿੱਤਰਤਾ ਇੱਕ ਕੁੱਤੇ ਤੇ ਕੁੱਕੜ ਦੀ ਸੀ ਗੂੜੀ ਪੱਕੀ ਯਾਰੀ ਦੇ ਸਕਦੇ ਸਨ ਇੱਕ ਦੂਜੇ ਲਈ ਆਪਣੀ ਜਾਨ ਪਿਆਰੀ ਇੱਕ ਵਾਰੀ ਉਹ ਦੋਵੇਂ ਦੋ ਸੈਰ ਕਰਨ ਨੂੰ ਚੱਲੇ ਜੰਗਲ ਵਿੱਚ ਰਾਤ ਪੈ ਗਈ ਰਹਿ ਗਏ ਕੱਲਮ ਕੱਲੇ ਰਾਤ ਪਈ ਤੇ ਕਰਨ ਨੂੰ ਮੂੰਣਾ ਹੈ ਸੀ ਬਹੁਤ ਮੁਹਾਲ ਦੋਹਾ ਰਲ ਕੇ ਸੋਚ ਦੁੜਾਈ ਦਿੱਤਾ ਛੱਡ ਖਿਆ ਕੁੱਕਰ ਰੁਖ ਦੇ ਉੱਤੇ ਚੜ ਕੇ ਬੇਫਿਕਰੀ ਵਿੱਚ ਸੁੱਤਾ ਰੁਖ ਤਨੇ ਦੇ ਖੋਲ ਚ ਚਬਾੜ ਕੇ ਲੇਟ ਗਿਆ ਉਹ ਕੁੱਤਾ ਸੁਬਾ ਸਵੇਰੇ ਜਾਗਿਆ ਕੁੱਕਰ ਉੱਠ ਕੇ ਦਿੱਤੀ ਬਾੰਗ ਇੱਕ ਲੁਬੜੀ ਜੰਗਲ ਵਿੱਚੋਂ ਆਈ ਮਾਰ ਛਲਾਂਗ ਮੋਟਾ ਕੁੱਕਰ ਵੇਖੇ ਸਾਹਮਣੇ ਮੋਹ ਵਿੱਚ ਭਰਿਆ ਪਾਣੀ ਮਮੋਟ ਗਨੀ ਬਨ ਕੇ ਬੋਲੀ ਫੇਰ ਲੁਬੜੀ ਰਾਣੀ ਆਵਾਜ਼ ਤੇਰੀ ਮਿੱਠੀ ਮਨਮੋਹਣੀ ਤੂੰ ਜੰਗਲ ਦਾ ਰਾਜਾ ਮੈਂ ਤੇਰੇ ਦਰਸ਼ਨ ਲਈ ਆਈ हिट्टा आजा आजा के दर्शन कर ला जन्म सफल हो जावे ऐसी कड़ी सुलखनी शाला मेरे पागी आवे कुक्कड़ बहुत सयाना है सी गया ताड़ चलाकी उसने दिता डुकवा उत्तर खोल अकल दी ताकी ਠੀਕ ਹੈ ਤੂੰ ਲੁਬੜੀ ਰਾਣੀ ਮੈਂ ਜੰਗਲ ਦਾ ਰਾਜਾ ਦਰਬਾਰ ਮੇਰਾ ਪਰ ਥੱਲੇ ਸੁੱਤਾ ਉਸ ਨੂੰ ਚਰਾ ਜਗਾ ਜਾ ਉਹ ਜਾਗੂ ਮੈਂ ਥੱਲੇ ਆਉਂ ਕਰ ਲਈ ਦਰਸ਼ਨ ਰਜ ਕੇ ਮੇਰੀ ਗੱਲ ਤੂੰ ਮੰਨ ਲੈ ਪੈਨੇ ਜਾਈ ਨਾ ਹੁਣ ਪੱਜ ਕੇ ਉਹ ਰੁਖ ਦੇ ਵੱਲ ਨੂੰ ਵਧੀ ਲੁਬੜੀ ਲਾਲਚ ਸੂਰਤ ਗੁਆਈ ਐਨੇ ਨੂੰ ਕੁੱਤਾ ਵੀ ਉਟਿਆ ਲੈ ਕੇ ਇੱਕ ਅੰਗੜਾਈ ਦੇਖ ਲੁਬੜੀ ਚਪਟਿਆ ਕੁੱਤਾ ਗੁੱਸੇ ਦੇ ਵਿੱਚ ਆਇਆ ਖੂਬ ਪੁਗਾਈ ਆੜੀ ਉਸਨੇ ਮਿੱਤਰ ਤਾਈ ਬਚਾਇਆ ਓਕੇ ਸ਼ਬਦਾਂ ਦੇ ਅਰਥ ਮੁਹਾਲ ਓਖਾ ਖੋਲ ਦਰਖਤ ਤੇ ਤਨੀ ਵਿਚਲੀ ਖਾਲੀ ਜਗਾ ਮੋਮੋਠ ਗਨੀ ਮੀਠੀਆਂ ਮੀਠੀਆਂ ਗੱਲਾਂ ਨਾਲ ਪਰਮਾਉਣ ਪਰਮਾਉਣ ਵਾਲੀ ਨੇੜੇ ਟੁੱਕੇ ਨੇੜੇ ਹੋ ਕੇ ਸੁਲਖਣੀ ਪਾਗਾ ਵਾਲੀ ਤਾੜ ਸਥਿਤੀ ਨੂੰ ਸਮਝ ਜਾਣਾ ਸੂਰਤ ਹੋਸ਼ ਬੇਫਿਕਰੀ ਫਿਕਰ ਨਾ ਕਰਨਾ ਮਨਮੋਹਣੀ ਮਨ ਨੂੰ ਚੰਗੀ ਲੱਗਣ ਵਾਲੀ ਬਾਗੀ ਕਿਸਮਤ ਵਿੱਚ ਦਰਬਾਨ ਪਹਿਰਾ ਦੇਣ ਵਾਲਾ ਆੜੀ ਦੋਸਤੀ ਕੁਝ ਹੋਰ ਯਾਦ ਰੱਖਣ ਜੋਗਾ ਗੱਲਾਂ ਸ਼ੇਨ ਨੂੰ ਜੰਗਲ ਦਾ ਰਾਜਾ ਕਿਹਾ ਜਾਂਦਾ ਹੈ ਕੁੱਕੜ ਸਭਕਤੇ ਉਠਣ ਲਈ ਬਾਗ ਦਿੰਦਾ ਹੈ ਕੁੱਤਾ ਇੱਕ ਵਫਾਦਾਰ ਜਾਨਵਰ ਹੈ ਲੂੰਬੜੀ ਇੱਕ ਚਲਾਕ ਜਾਨਵਰ ਹੈ ਸੱਚਾ ਮਿੱਤਰ ਉਹ ਹੈ ਜੋ ਔਖੇ ਸਮੇਂ ਕੰਮ ਆਵੇ ਪਾਠ ਅਭਿਆਸ ਜਵਾਨੀ ਅਭਿਆਸ ਕੁੱਤਾ ਤੇ ਕੁੱਕੜ ਇੱਕ ਦੂਜੇ ਲਈ ਕੀ ਕਰ ਸਕਦੇ ਸਨ ਇੱਕ ਦੂਜੇ ਲਈ ਜਾਨ ਤੱਕ ਦੇ ਸਕਦੇ ਸਨ ਰਾਤ ਨੂੰ ਕੁੱਤਾ ਕਿੱਥੇ ਲੇਟ ਗਿਆ ਰਾਤ ਨੂੰ ਕੁੱਤਾ ਰੁਖ ਦੇ ਤਨੇ ਵਿਚਲੀ ਖੋੜ ਵਿੱਚ ਲੇਟ ਗਿਆ ਕੁੱਕਰ ਨੇ ਲੂੰਬੜੀ ਨੂੰ ਕੀ ਕਿਹਾ ਕੁੱਕਰ ਨੇ ਲੂੰਬੜੀ ਨੂੰ ਕਿਹਾ ਕਿ ਮੇਰਾ ਦਰਵਾਨ ਇੱਠਾ ਸੁੱਤਾ ਹੈ ਤੇ ਉਸ ਨੂੰ ਜਗਾ ਦੇਵੇ ਕਵਿਤਾ ਨੂੰ ਲੈ ਵਿੱਚ ਗਾਓ ਇਹ ਲਿਖੇ ਪ੍ਰਸ਼ਨਾਂ ਦੇ ਉੱਤਰ ਲਿਖੋ ਕੁੱਤਾ ਅਤੇ ਕੁੱਕਰ ਦਾ ਆਪਸ ਵਿੱਚ ਕੀ ਰਿਸ਼ਤਾ ਸੀ ਕੁੱਤਾ ਤੇ ਕੁੱਕਰ ਆਪਸ ਵਿੱਚ ਗੋੜੀ ਪੱਕੀ ਜਾ ਰਹੀ ਸੀ ਉਹ ਇੱਕ ਦੂਜੇ ਲਈ ਜਾਨ ਵੀ ਦੇ ਸਕਤੇ ਸਨ ਜੰਗਲ ਵਿੱਚ ਰਾਤ ਨੂੰ ਕੁੱਕੜ ਕਿਵੇਂ ਸੁੱਤਾ ਸੀ ਸੌਰੀ ਕਿੱਥੇ ਸੁੱਤਾ ਸੀ ਜੰਗਲ ਵਿੱਚ ਰਾਤ ਨੂੰ ਕੁੱਕੜ ਰੁੱਖ ਦੇ ਉੱਤੇ ਚੜ੍ਹ ਕੇ ਸੁੱਤਾ ਸੀ ਕੁੱਤੇ ਨੇ ਕੁੱਕੜ ਨਾਲ ਆਪਣੀ ਮਿੱਤਰਤਾ ਕੀਵੇਂ ਪੁਗਾਈ ਕੁੱਤੇ ਨੇ ਕੁੱਕੜ ਨੂੰ ਲੁਬੜੀ ਇਥੇ ਲੁਬੜੀ ਹੋਊ ਓਕੇ ਲੁਬੜੀ ਲੁਬੜੀ ਦਾ ਸ਼ਿਕਾਰ ਹੋਣ ਤੋਂ ਬਚਾ ਕੇ ਆਪਣੀ ਮਿੱਤਰਤਾ ਪੁਗਾਈ ਹੇਠ ਲਿਖੇ ਸ਼ਬਦਾਂ ਦੇ ਅਰਥ ਲਿਖੋ ਮੁਹਾਲ ਓਖਾ ਖੋਲ ਖੋਲ ਦਾ ਅਰਥ ਇੱਥੇ ਆ ਦਰਖਤ ਦੇ ਤਨੇ ਵਿੱਚ ਖਾਲੀ ਥਾ ਮਨਮੋਹਨੀ ਮਨ ਨੂੰ ਚੰਗਾ ਲੱਗਣਾ गी किस्मत दरबान पहरा देन वाला आड़ी दोस्ती बेफिक्री फिकर ना करना मोमोटगनी परमाउन वाली सुलखनी वाली तत्काल स्थिति समझ जाना सूरत होश विरोधी शब्द लिखो रात दिन मोटा पतला नेड़े दूर पक्की कच्ची उत्ते थल्ले मिठी मिठी का अर्थ इत मिठी कौड़ी गूड़ी फिक्की दोस्त दुश्मन चढ़ना उतरना ठीक गलत उत्तर ਪ੍ਰਸ਼ਨ ਸੁੱਤਾ ਜਾਗਦਾ ਸਹੀ ਵਾਕ ਅੱਗੇ ਸਹੀ ਦਾ ਨਿਸ਼ਾਨ ਲਾਓ ਕੁੱਤਾ ਤੇ ਕੁੱਕੜ ਜੰਗਲ ਵਿੱਚ ਕੀ ਕਰਨ ਗਏ ਸਨ ਭੋਜਨ ਦੀ ਭਾਲ ਲਈ ਜਾਨਵਰਾਂ ਨੂੰ ਮਿਲਣ ਲਈ ਸ਼ੇਰ ਸੈਰ ਕਰਨ ਲਈ ਸਹੀ ਉੱਤਰ ਹੈ ਸੈਰ ਕਰਨ ਲਈ ਆਵਾਜ਼ ਤੇਰੀ ਮਿੱਠੀ ਮਨਮੋਹਣੀ ਤੂੰ ਜੰਗਲ ਦਾ ਰਾਜਾ ਇਹ ਸ਼ਬਦ ਕਿਸਨੇ ਕਹੇ ਕੁੱਕੜ ਨੇ ਲੁਬੜੀ ਨੇ ਜਾਂ ਕੁੱਤੇ ਨੇ ਸਹੀ ਉੱਤਰ ਹੈ ਲੁਬੜੀ ਨੇ ਹੇਠ ਦਿੱਤੇ ਵਾਕਾਂ ਦੇ ਲਿੰਗ ਬਦਲੋ ਕੁੱਕਰ ਜੰਗਲ ਵਿੱਚ ਸੈਰ ਕਰਨ ਲਈ ਗਿਆ ਕੁਕੜੀ ਜੰਗਲ ਵਿੱਚ ਸੈਰ ਕਰਨ ਲਈ ਗਈ ਲੁਬੜੀ ਨੇ ਛਲਾਂਗ ਲਾਈ ਲੁਬੜ ਨੇ ਛਲਾਂਗ ਲਾਈ ਕੁੱਤਾ ਤਨੇ ਦੇ ਖੋਲ ਵਿੱਚ ਵੜ ਕੇ ਬੈਠ ਗਿਆ ਕੁੱਤੀ ਤਨੇ ਦੇ ਖੋਲ ਵਿੱਚ ਵੜ ਕੇ ਬੈਠ ਗਈ ਕਵਿਤਾ ਵਿੱਚ ਕੁੱਕੜ ਅਤੇ ਕੁੱਤੇ ਦੀ ਮਿੱਤਰਤਾ ਨੂੰ ਆਪਣੇ ਸ਼ਬਦਾਂ ਵਿੱਚ ਲਿਖੋ ਇੱਕ ਵਾਰ ਕੁੱਤਾ ਅਤੇ ਕੁੱਤਰ ਸੌਰੀ ਕੁੱਤਾ ਅਤੇ ਕੁੱਕੜ ਗੂੜੇ ਪੱਕੇ ਮਿੱਤਰ ਸਨ ਉਹ ਇੱਕ ਦੂਜੇ ਲਈ ਜਾਨ ਵੀ ਦੇ ਸਕਦੇ ਸਨ ਇੱਕ ਦਿਨ ਉਹ ਜੰਗਲ ਵਿੱਚ ਸੈਰ ਕਰਨ ਲਈ ਗਏ ਜੰਗਲ ਵਿੱਚ ਉਹਨਾਂ ਨੂੰ ਰਾਤ ਪਹਿ ਗਈ ਰਾਤ ਹੋਣ ਕਰਕੇ ਉਹਨਾਂ ਨੇ ਘਰ ਮੁੜਨ ਦਾ ਖਿਆਲ ਛੱਡ ਦਿੱਤਾ ਰਾਤ ਨੂੰ ਕੁੱਕੜ ਰੁੱਖ ਦੇ ਉੱਪਰ ਚੜ੍ਹ ਕੇ ਸੋ ਗਿਆ ਅਤੇ ਕੁੱਤਾ ਦਰਖਤ ਦੀ ਖੋਲ ਵਿੱਚ ਸਵੇਰੇ ਉੱਠ ਕੇ ਜਦੋਂ ਕੁੱਕਰ ਨੇ ਵਾਂਗ ਦਿੱਤੀ ਤਾਂ ਜੰਗਲ ਵਿੱਚੋਂ ਇੱਕ ਲੂਬੜੀ ਝਾਲਾ ਮਾਰਦੀ ਆ ਗਈ ਮੋਟੀ ਕੁੱਕਰ ਨੂੰ ਵੇਖ ਕੇ ਲੂਬੜੀ ਦੇ ਮੂੰਹ ਵਿੱਚ ਪਾਣੀ ਆ ਗਿਆ ਤੇ ਉਹ ਉਸ ਨੂੰ ਖਾਣਾ ਚਾਹੁੰਦਾ ਸੀ ਉਸ ਨੇ ਕੁੱਕਰ ਨੂੰ ਜੰਗਲ ਦਾ ਰਾਜਾ ਕਿਹਾ ਅਤੇ ਨੇੜਿਓਂ ਦਰਸ਼ਨ ਦੇਣ ਲਈ ਕਿਹਾ ਉਹ ਲੂੰਬੜੀ ਦੀ ਚਾਲਾਕੀ ਸਮਝ ਗਿਆ ਅਤੇ ਰੁੱਖ ਦੀ ਖੋੜ ਵਿੱਚ ਸੁੱਤੇ ਕੁੱਤੇ ਨੂੰ ਜਗਾਉਣ ਲਈ ਕਿਹਾ ਜਦੋਂ ਲੂੰਬੜੀ ਰੁੱਖ ਵੱਲ ਵਧੀ ਤਾਂ ਕੁੱਤਾ ਉਸ ਤੇ ਗੁੱਸੇ ਨਾਲ ਚਪਟਿਆ ਤੇ ਕੁੱਤੇ ਨੂੰ ਦੇਖ ਕੇ ਲੂੰਬੜੀ ਨੇ ਮੱਸਾ ਜਾਨ ਬਚਾਈ ਇਸ ਤਰ੍ਹਾਂ ਕੁੱਤੇ ਨੇ ਕੁੱਕਰ ਦੀ ਜਾਨ ਬਚਾ ਕੇ ਆਪਣੀ ਮਿੱਤਰਤਾ ਨਿਭਾਈ ਥੈਂਕ ਯੂ ਵੈਰੀ ਮਚ एवरीवन ਹੈਵ ਅ ਨਾਈਸ ਡੇ